ਬਰਨਾਲਾ ਦੇ ਤਰਕਸ਼ੀਲ ਭਵਨ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਪੱਧਰੀ ਮੀਟਿੰਗ ਵਿੱਚ 28 ਸਤੰਬਰ ਨੂੰ ਸ਼ਹੀਦ ਭਗਤ ਸਿੰਘ ਜੀ ਦੇ 11ਵੇਂ ਜਨਮ ਦਿਹਾੜੇ ਦੇ ਮੌਕੇ ਤੇ ਬਰਨਾਲਾ ਦੀ ਅਨਾਜ ਮੰਡੀ ਵਿੱਚ ਸ਼ਹੀਦ ਭਗਤ ਸਿੰਘ ਜ਼ਿੰਦਾਬਾਦ ਕਾਨਫਰੰਸ ਰੈਲੀ ਦਾ ਆਯੋਜਨ ਕੀਤਾ ਜਾਏਗਾ। ਜਥੇਬੰਦੀ ਦੇ ਨੇਤਾਵਾਂ ਨੇ ਕਿਹਾ ਕਿ ਅਨਾਜ ਮੰਡੀ ਵਿੱਚ ਸੰਬੰਧੀ ਤਿਆਰੀਆਂ ਸ਼ੁਰੂ ਹੋ ਚੁੱਕੀ ਹੈ ਅਤੇ 1 ਲੱਖ ਤੋਂ ਵੱਧ ਲੋਕਾਂ ਦੇ ਇਸ ਰੈਲੀ ਦੇ ਵਿੱਚ ਆਉਣ ਦੀ ਸੰਭਾਵਨਾ ਹੈ। ਇਸ ਸੰਬੰਧੀ ਵੱਧ ਜਾਣਕਾਰੀ ਦਿੰਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਅਤੇ ਹੋਰਾਂ ਨੇ ਦੱਸਿਆ ਕਿ ਬਰਨਾਲਾ ਦੀ ਅਨਾਜ ਮੰਡੀ ਵਿੱਚ 28 ਸਤੰਬਰ ਨੂੰ ਸ਼ਹੀਦ ਭਗਤ ਸਿੰਘ ਦੇ 115ਵੇਂ ਜਨਮ ਦਿਹਾੜੇ ਦੇ ਮੌਕੇ ਤੇ ਸ਼ਹੀਦ ਭਗਤ ਸਿੰਘ ਜ਼ਿੰਦਾਬਾਦ ਕਾਨਫਰੰਸ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਰੈਲੀ ਨੂੰ ਲੈ ਕੇ ਕਾਫੀ ਜ਼ਿਆਦਾ ਤਿਆਰੀਆਂ ਪਹਿਲਾਂ ਤੋਂ ਹੀ ਚੱਲ ਰਹੀ ਸੀ। ਉਹਨਾਂ ਨੇ ਕਿਹਾ ਕਿ ਸ਼ਹੀਦ ਭਗਤ ਸਿੰਘ ਵੱਲੋਂ ਤਤਕਾਲੀ ਸਮਾਜਵਾਦ ਅਤੇ ਅੰਗਰੇਜ਼ਾਂ ਦੇ ਖਿਲਾਫ ਜਿਹੜੀ ਲੜਾਈ ਲੜੀ ਗਈ ਸੀ ਉਸ ਤੋਂ ਸਾਡੇ ਨੌਜਵਾਨ ਵੀ ਪ੍ਰਭਾਵਿਤ ਹੋਏ ਸੀ। ਉੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸਾਂਸਦ ਸਿਮਰਨਜੀਤ ਸਿੰਘ ਮਾਨ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਖੁਦ ਨੂੰ ਸਿੱਖ ਕਹਿਣ ਵਾਲੇ ਕੁਛ ਲੋਕੀ ਅਤੇ ਸਰਕਾਰ ਦੇ ਕੁਛ ਲੋਕਾਂ ਵੱਲੋਂ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਨਾ ਮੰਨਦੇ ਹੋਏ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਕਿਸਾਨਾਂ ਦੇ ਸੰਘਰਸ਼ ਦੇ ਦੌਰਾਨ ਸ਼ਹੀਦ ਭਗਤ ਸਿੰਘ ਦੀ ਪ੍ਰੇਰਣਾ ਤੋਂ ਲੱਖੋਂ ਨੌਜਵਾਨ ਦਿੱਲੀ ਦੇ ਵਿੱਚ ਜੁਟੇ ਸੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਸੀਂ ਭਗਤ ਸਿੰਘ ਦੇ 115ਵੇਂ ਜਨਮ ਦਿਨ ਤੇ ਹਰ ਸਾਲ ਦੀ ਤਰ੍ਹਾਂ 28 ਸਤੰਬਰ ਨੂੰ ਅਸੀਂ ਉਹਨਾਂ ਦਾ ਜਨਮ ਦਿਨ 115ਵਾਂ ਮਨਾ ਰਹੇ ਹਾਂ ਬਹੁਤ ਜੋਸ਼ ਖਰੋਸ਼ ਨਾਲ। ਇਹ ਉਹ ਵਰ੍ਹਾ ਜਿਹੜਾ ਪਿਛਲੇ ਸਾਲ ਦਿੱਲੀ ਮੋਰਚਾ ਕਿਸਾਨ ਮੋਰਚਾ 'ਚ ਜਿੱਤ ਕੇ ਆਏ ਹਾਂ। ਉਹ ਜਿੱਤ ਦੇ ਵਿੱਚ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਹਾਕਮ ਪਾਰਟੀਆਂ ਦੇ ਤੋਂ ਵੱਖ ਹੋ ਕੇ ਨਿਰਲੇਪ ਹੋ ਕੇ ਜਾਤਾਂ ਤੋਂ ਪਾਸੇ ਹਟ ਕੇ ਧਰਮਾਂ ਤੋਂ ਪਾਸੇ ਹਟ ਕੇ ਖਿੱਤਿਆਂ ਤੋਂ ਪਾਸੇ ਹਟ ਕੇ ਭਾਸ਼ਾਵਾਂ ਤੋਂ ਪਾਸੇ ਹਟ ਕੇ ਕਿਰਤੀਆਂ ਨੇ ਇਕੱਠੇ ਹੋ ਕੇ ਉਹ ਮੋਰਚਾ ਜਿੱਤਿਆ। ਉਹਦੇ ਨਾਲ ਭਗਤ ਸਿੰਘ ਦੀ ਵਿਚਾਰਧਾਰਾ ਬਹੁਤ ਉੱਭਰੀ ਹੈ, ਉਹਨਾਂ ਦਾ ਨਾਂ ਉੱਭਰਿਆ, ਉਹਨਾਂ ਦੀ ਲਾਈਨ ਉੱਗੜੀ ਹੈ, ਉਹਨੇ ਰੰਗ ਦਿਖਾਏ। ਇਸ ਉਹਨਾਂ ਦੀ ਵਿਕਸਿਤ ਹੋਈ ਸਮਝ ਦੀ ਜਿੰਨੀ ਲੋਕਾਂ ਨੂੰ ਪਕੜ ਹੋਈ ਹੈ, ਨੌਜਵਾਨ ਹਿੱਸੇ 'ਚ ਪਕੜ ਹੋਈ ਹੈ, ਇਹਦੇ ਤੋਂ ਥਿੜਕੇ ਹੋਏ ਕੁਝ ਸਿੱਖ ਵਿਦਵਾਨ ਅਤੇ MP ਚੁਣੇ ਹੋਏ ਸਿਮਰਜੀਤ ਮਾਨ ਨੇ ਉਹਨਾਂ ਦੇ ਉੱਤੇ ਅਟੈਕ ਕੀਤਾ, ਹਮਲਾ ਕੀਤਾ, ਉਹਨਾਂ ਨੂੰ ਸ਼ਹੀਦ ਮੰਨਣ ਤੋਂ ਇਨਕਾਰ ਕੀਤਾ। ਅੱਤਵਾਦੀ, ਹਿੰਦੂ ਰਾਸ਼ਟਰਵਾਦੀ, ਆਰੀਆ ਸਮਾਜੀ ਵਰਗੇ ਉੱਤੇ ਉਹਨਾਂ 'ਤੇ ਦੋਸ਼ ਲਾਏ ਹੈ। ਇਹਦੇ ਕਰਕੇ ਕਿਉਂਕਿ ਉਹ ਬਖਲਾਟ ਵਿੱਚ ਆਏ ਹੋਏ ਲੋਕ ਨੇ, ਉਦੋਂ ਪਤਾ ਲੱਗਦਾ ਕਿ ਉਹ ਲੋਕ ਨੇ ਜਿਹੜੇ ਅੰਗਰੇਜ਼ੀ ਸਾਮਰਾਜ ਦੇ ਹੁੰਦਿਆਂ ਹੋਇਆ ਵੀ ਉਹਨਾਂ ਦੀ ਸੇਵਾ ਕਰਦੇ ਰਹੇ ਨੇ। ਉਹ ਜਗੀਰਦਾਰ ਹਿੱਸੇ ਨੇ ਜਿਨ੍ਹਾਂ ਕੋਲ ਵੱਡੀਆਂ ਜਾਇਦਾਦਾਂ, ਜਿਨ੍ਹਾਂ ਨੂੰ ਅੰਗਰੇਜ਼ੀ ਸਾਮਰਾਜ ਨੇ ਵੱਡੀਆਂ ਜਾਇਦਾਦਾਂ ਦਾਜ ਵਜੋਂ ਦਿੱਤੀਆਂ ਨੇ। ਹਜ਼ਾਰਾਂ ਏਕੜ ਜ਼ਮੀਨਾਂ ਦੇ ਮਾਲਕ ਨੇ ਜਗੀਰਦਾਰ ਅਤੇ ਸੂਦਖੋਰ ਅਤੇ ਸਾਮਰਾਜੀ ਜਿਹੜੇ ਹਾਕਮ ਧਿਰਾਂ ਦੇ ਪਿੱਠੂ ਰਹੇ ਨੇ, ਜਿਨ੍ਹਾਂ ਦੇ ਸਿਰ 'ਤੇ ਅੰਗਰੇਜ਼ੀ ਸਾਮਰਾਜ ਇਹਨਾਂ 'ਤੇ ਰਾਜ ਕਰਕੇ ਗਿਆ ਅਤੇ ਸਾਮਰਾਜ ਕਾਰਪੋਰੇਟ ਅੱਜ ਵੀ ਉਹਨਾਂ ਦੇ ਸਿਰ 'ਤੇ ਰਾਜ ਕਰਦਾ, ਉਹ ਬਖਲਾਈ ਹੋਈ ਸਮਝ ਨੇ ਉਹਨਾਂ ਦਾ ਅਤੇ ਸਾਮਰਾਜੀ ਲੋਕਾਂ ਦਾ ਲੋਕਾਂ ਨਾਲ ਨਖੇੜਾ ਕੀਤਾ ਹੈ। ਇਸ ਕਰਕੇ ਇਹਦੀ ਬਹੁਤ ਵਿਸ਼ੇਸ਼ਤਾ ਇਹ ਹੈ ਕਿ ਭਗਤ ਸਿੰਘ ਦੀ ਸਮਝ ਜਦੋਂ ਲੋਕਾਂ ਦੇ ਸਾਹਮਣੇ ਰੱਖੀ ਤਾਂ ਇਹ ਘੋਲ ਦੇ ਵਿੱਚ ਕਾਰਪੋਰੇਟ ਨੂੰ ਪਹਿਲੀ ਵਾਰ ਇਸ ਅੰਦੋਲਨ ਦੇ ਵਿੱਚ ਕਿਰਤੀ ਲੋਕਾਂ ਦਾ ਅਤੇ ਕਾਰਪੋਰੇਟ ਦੀ ਸਿੱਧੀ ਟੱਕਰ ਹੋਈ ਹੈ ਅਤੇ ਸਿਰ ਜੋੜ ਕੇ ਲੋਕ ਲੜੇ ਨੇ ਅਤੇ ਲੜ ਕੇ ਉਹਨਾਂ ਨੇ ਮੋਦੀ ਹੋਈ ਹੰਕਾਰੀ ਹੋਈ ਮੋਦੀ ਹਕੂਮਤ ਨੂੰ ਹਰਾਇਆ ਅਤੇ ਇਹਦੇ ਨਾਲ ਲੋਕਾਂ ਦੇ ਵਿੱਚ ਇੱਕ ਚੇਤਨਤਾ ਅਤੇ ਅਵੇਅਰਨੈਸ ਜਾਗੀ ਹੈ।